बड़ी जल्दी गेट खोलिया। पहले तुमने एक गल दसो कि बाद जो भी होंदा है ना सारा कुछ मैं अपने अखी वेख लिया वा। जैसे मैं लगता है कि संदीप ने अपने दोवों का राज पता लग गया है। हाँ जी भाजी, दीदी जिस हिसाब नाल गुस्से च खड़े है ना, लगता तो मैनू भी एवं ही है। चलो दीदी मैं तुम दस दी की गल है। कोई जरूरत नहीं है, जो तू पढ़ी लिखी है ना तो यह ना समझ के मैं बेवकूफ हाँ। ढे दो पढ़िया लिखा नहीं चलाकिया जानी मैं चंगी तरह ही। हेलो चाह पी लो पहले बाद पढ़ते रहना। पढ़ना की है यार अखबार च, बस रूस से यूक्रेन के हमलों की खबर आई जाती है बस। चलो छोड़ो इन गलों, तुम मैं यह दसो कि हिसाब करता क्लीयर वह हलवाई का सारा। हाँ हाँ सारे काम बहुत वधिया हो गए, वाहेगुरु ने सोनू के विआह के सारे कार्य आप ही करवा दते। हाँ जी तुम तो टेंशन ले ही जाते है कि किदा करना किदा करना, वे लो वाहेगुरु ने आपे सारा कुछ कराता ना। हाँ सही गल है, पर यार संदीप तेनों भी पता फिक्र तो हों। मम्मी डैडी के जाने तो बाद सोनू की सारी जिम्मेवारी मेरे ते ही है। हाँ जी ले। हाँ सोनू भाई गड्डी की चाबी दियो। हाँ मैं ना अज भाभी की दराणी को घुमाउन जाना। अच्छा अच्छा संदीप जी चाबी लिया दे गड्डी दी। हाँ जी लियानी है। ते इत लोकल ही चले या गुरदासपुर जाना जी? नहीं भाजी धारीवाल ही रहना। अच्छा अच्छा तो गड्डी दी तो यार मेरे ख्याल सच हवा घट ही गई। हवा घट ही चलो कोई नहीं, जस्सी जे तैयार हो गई है। अच्छा तो मैं उन्ना चर चार पंप मार लैना। चल इदा कर ला फिर। हाँ चलो ठीक है फिर। हाँ हाँ चल ठीक है। हाँ चंगा पहली बार घूमन चले आ ना ता ही इन्ना चा सोनू ना व्याह होता फिर चाह तो होंगे ही। हाँ चलो वाहेगुरु एदा खुश रखे इन्होंने दोवों। हाँ ये तो है। चलो मैं अंदर वेख नहीं हुई जैसी तैयार के नहीं। चल ठीक है। जसी की कर दी? कुछ नहीं दीदी जी, तैयार होंगी पे। अच्छा न्यू कपल चला फिर आज शॉपिंग करने? हाँ जी चल ठीक है हो जा तैयार, मेरे पास देखनी आई तेन। ठीक है दीदी। हवा घट ही सची? हाँ जी घट ही भाजी। अच्छा तो यार एक काम ना होर आंदे आंदे करी, ए पोल्यूशन खत्म होने वाला ही हो तो आंदे आंदे भी पर्ची कटाई माड़ी जी। चलो ठीक है फिर मैं आंदे आंदे पोल्यूशन की पर्ची कटा दाँगा मैं। हाँ चल वेख ली। चलो ठीक है जी। हाँ जस्सी हो गई मैं तैयार? हाँ जी मैं तो 15 मिनट हो गए तैयार होके बैठी हाँ। मैं यार ना गड्डी ही पेंचर तो मैं चल थोड़ी जी ना हवा भर लेना अच्छे। हो गया हूँ? हाँ जी हो गया। चलिए फिर हूँ? हाँ जी चल दे। चल आ जा आगे बड़ी लेट हो गए हैं। हाँ जी चलो। ਸਾਰੇ ਬੜੇ ਬਰੀਕ ਬਰੀਕ ਜਿਹੇ ਆ ਦੇ। ਚੰਗਾ ਭਾਜੀ ਫਿਰ ਆਪਾਂ ਚੱਲੇ ਹਾਂ। ਅੱਛਾ ਅੱਛਾ ਚਲੋ ਠੀਕ ਹੈ ਤਾਂ ਟਾਈਮ ਸਿਰ ਆ ਜਾਓ ਫਿਰ। ਠੀਕ ਭਾਬੀ ਜੀ। ਨਹੀਂ ਟਾਈਮ ਸਿਰ ਕਿਉਂ ਆਉਣਾ ਹੈ, ਪਹਿਲੀ ਵਾਰੀ ਚੱਲੇ ਜੇ ਆਰਾਮ ਨਾਲ ਘੁੰਮ ਫਿਰ ਕੇ ਆਇਓ। ਠੀਕ ਆ ਵੀਰ ਜੀ ਠੀਕ ਆ। ਅਤੇ ਨਾਲੇ ਇੱਕ ਗੱਲ ਹੋਰ, ਜੱਸੀ ਨੂੰ ਆਪਣੇ ਸ਼ਹਿਰ ਦੇ ਮਸ਼ਹੂਰ ਕੁਲਚਾ ਕਿੰਗ ਦੇ ਨਾਨ ਨੇ ਜਿਹੜੇ, ਹਾਂਜੀ ਉਹ ਵੀ ਖਵਾ ਕੇ ਲਿਆਈ। ਠੀਕ ਹੈ ਭਾਜੀ ਖਵਾ ਲਿਆਵਾਂਗਾ। ਹਾਂ ਹਾਂ ਚਲੋ ਠੀਕ ਹੈ ਭਾਜੀ ਫਿਰ ਚੰਗਾ ਹੈ। ਹਾਂ ਚੱਲ ਠੀਕ ਆ। हाँ जी फिर कितने जाना शॉपिंग करन? मेरी सहेली दस दी पई सी कि धारीवाल ना सूट वधिया नहीं मिलते ते अपा ना गुरदासपुर चलते हैं। गुरदासपुर जाना? हाँ जी इत्थे चलते हैं। गुरदासपुर चल के ते 500 दा तेल लग जाना है ते यार उत्थे सूट भी महंगे आने हैं। की होया? कुछ नहीं मैं ना समान है मेरा अंदर खुला मैं लैम रह गया। हाँ ले आओ।
ਭਾਜੀ ਪੈਸੇ ਚਾਹੀਦੇ ਥੋੜੇ ਜਿਹੇ। ਕਿਉਂ ਕੀ ਗੱਲ ਹੋ ਗਈ ਆ? ਭਾਜੀ ਮੈਂ ਤੇ ਆਖਿਆ ਸੀ ਸ਼ਾਇਦ ਉਹ ਧਾੜੀ ਕੋਲੋਂ ਵੀ ਮੈਂ ਸੂਟ ਲਿਆ ਦੇਣਾ ਸੀ। ਉਹ ਹੁਣ ਜੱਸੀ ਕਹਿਣ ਦੀ ਆ ਵੀ ਮੈਂ ਗੁਰਦਾਸਪੁਰੋਂ ਲਿਆਉਣਾ ਹੈ ਤੇ ਤੁਹਾਨੂੰ ਪਤਾ 500 ਦਾ ਤੇਲ ਲੱਗ ਜਾਣਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਗੱਡੀ ਵਿੱਚ ਮੇਰੇ ਖਿਆਲ ਨਾਲ ਤੇਲ ਹੋਣਾ ਬਾਬਾ ਜੀ, ਕੱਲ੍ਹ ਹੀ ਪਵਾਇਆ ਸੀ ਮੈਂ ਅਤੇ ਆਉਣ ਜਾਣ ਤੁਹਾਡਾ ਹੋ ਜਾਣਾ ਆਰਾਮ ਨਾਲ ਹੀ। ਪਰ ਉਹ ਤਾਂ ਹੈਗਾ ਵਾ ਭਾਜੀ, ਪਰ ਤੁਹਾਨੂੰ ਪਤਾ ਗੁਰਦਾਸਪੁਰੋਂ ਤਾਂ ਸੂਟ ਵੀ ਮਹਿੰਗੇ ਮਿਲਣੇ ਆ ਅਤੇ ਮੇਰੇ ਕੋਲ ਨਾ ਇੰਨੇ ਪੈਸੇ ਹੈ ਨਹੀਂ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਕਿੰਨੇ ਕੁ ਚਾਹੀਦੇ ਆ? ਦੇ ਦਿਓ 5000 ਰੁਪਈਆ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਗੂਗਲ ਪੇ ਕਰ ਦਿੰਦਾ ਵਾਂ ਅਤੇ ਤੂੰ ਜਾ, ਉਹ ਵਿਚਾਰੀ ਗੱਲੀ ਗੱਡੀ 'ਚ ਬੈਠੀ ਹੋਣੀ। ਚਲੋ ਠੀਕ ਆ ਭਾਜੀ, ਫਿਰ ਜਾਣਾ ਹੈ। ਕੋਈ ਨਹੀਂ, ਚੰਗਾ। ਰੁਕਿਓ, ਅਸਾਂ ਉਹਨੂੰ ਕੀ ਕਹਿਣਾ ਆਇਆ ਸੀ? ਕੁਛ ਨਹੀਂ, ਉੱਦਾਂ ਥੋੜ੍ਹੇ ਜਿਹੇ ਪੈਸੇ ਮੰਗਣ ਡਿਆ ਸੀਗਾ। ਕਿਉਂ? ਲੈ, ਦੋਵਾਂ ਦਾ ਨਵਾਂ ਨਵਾਂ ਵਿਆਹ ਹੋਇਆ ਵਾ ਅਤੇ ਦੋਵੇਂ ਘੁੰਮਣ ਚੱਲੇ ਆ, ਬੰਦੇ ਦੇ ਕੋਲ ਪੈਸੇ ਤਾਂ ਚਾਹੀਦੇ ਹੀ ਆ ਨਾ। ਚਲੋ ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਮੈਨੂੰ ਲੱਗਦਾ ਸੋਨੂੰ ਨੂੰ ਹੁਣ ਕਿਤੇ ਨਾ ਕਿਤੇ ਕੰਮ ਕਰਨਾ ਚਾਹੀਦਾ। ਹੁਣ ਉਹਦਾ ਵਿਆਹ ਹੋ ਗਿਆ ਵਾ, ਕਿੰਨਾ ਕੁ ਚਿਰ ਤੁਸੀਂ ਹੁਣ ਉਹਦਾ ਘਰ ਚਲਾਈ ਜਾਓਗੇ? ਉਹ ਗੱਲ ਤਾਂ ਤੇਰੀ ਠੀਕ ਹੈ ਯਾਰ, ਪਰ ਉਹ ਕਿਤੇ ਕੰਮ ਕਰਨ ਨੂੰ ਮੰਨੇ ਤਾਂ ਤਾਂ ਹੀ ਆ ਨਾ। ਤਜਿੰਦਰ, ਮਜਬੂਰੀ ਬੰਦੇ ਤੋਂ ਕੀ ਨਹੀਂ ਕਰਾ ਲੈਂਦੀ। ਹੁਣ ਸੋਨੂੰ ਵੀ ਵਿਆਹਿਆ ਵਰਿਆ ਵਾ, ਉਹਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਨਾ ਹੁਣ। ਚੱਲ ਕੋਈ ਗੱਲ ਨਹੀਂ, ਆਪੇ ਲੱਭ ਲੂਗਾ ਜਦੋਂ ਟਾਈਮ ਆਊਗਾ ਕੰਮ ਕਰ ਕੋਈ। ਠੀਕ ਆ। ਸਬਜ਼ੀ ਤਾਂ ਤਜਿੰਦਰ, ਸਬਜ਼ੀ ਬਣ ਗਈ ਹੈ ਤਾਂ ਰੋਟੀ ਬਣਾ ਦਾ ਹੁਣ ਕਿ ਠਹਿਰ ਕੇ ਖਾਣੀ ਆ? ਰੋਟੀ ਕੋਈ ਗੱਲ ਨਹੀਂ, ਬਣਾ ਲਾ, ਤੂੰ ਦੋਵੇਂ ਇਕੱਠੇ ਖਾ ਲਾਂਗੇ। ਅੱਛਾ, ਅਤੇ ਸੋਨੂੰ ਉਹਨਾਂ ਦਾ ਕਿੱਦਾਂ ਕਰਨਾ ਫਿਰ? ਬਾਹਰ ਗਏ ਆ, ਕਿਵਤਾ ਬਾਹਰੋਂ ਖਾ ਕੇ ਆ ਜਾਣ। ਮੈਂ ਤਾਂ ਸੋਨੂੰ ਨੂੰ ਕਿਹਾ ਸੀਗਾ ਕਿ ਬਾਹਰੋਂ ਖਾਇਓ, ਕਿਹੜਾ ਰੋਜ਼ ਰੋਜ਼ ਘੁੰਮਣ ਜਾਂਦੇ ਜੀ। ਅੱਛਾ ਚਲੋ ਠੀਕ ਆ, ਫਿਰ ਮੈਂ ਆਪਣੇ ਦੰਦਾਂ ਦੀ ਰੋਟੀ ਬਣਾ ਲੈਂਦੀ ਹਾਂ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਬਣਾ ਲਾ। ਫਿਰ ਮੈਂ ਉਹਨਾਂ ਦੀ ਕੀ ਬਣਾ ਕੇ ਰੱਖਣੀ, ਜੇ ਬਾਹਰੋਂ ਕੁਝ ਖਾਣਾ ਹੋਊਗਾ ਤਾਂ ਠੀਕ ਆ। ਜੱਸੀ ਤੂੰ ਇੱਥੇ ਬੈਠ, ਮੈਂ ਭਾਜੀ ਨੂੰ ਨਾ ਪੈਸੇ ਵਾਪਸ ਦੇ ਵਾਂ। ਵਾਪਿਸ ਕਿਉਂ ਕਰਨੇ, ਆਪਾਂ ਨੂੰ ਫਿਰ ਵੀ ਤਾਂ ਲੋੜ ਪੈਣੀ ਹੈ। ਚੱਲ ਫਿਰ ਕੀ ਆ, ਜਦੋਂ ਫਿਰ ਜ਼ਰੂਰਤ ਪਏਗੀ ਆਪਾਂ ਫਿਰ ਲੈ ਲਾਂਗੇ। ਚਲੋ ਦੇਖ ਲਓ ਫਿਰ। ਹਾਂ ਚੱਲ ਠੀਕ ਹੈ, ਮੈਂ ਦੇਖ ਕੇ ਆ ਗਿਆ। ਠੀਕ ਆ ਠੀਕ ਹੈ। ਕੋਈ ਨੀ ਰੱਖ ਲੋ, ਫਿਰ ਲੋੜ ਪਏਗੀ ਲੈ ਲਾ। ਨਹੀਂ ਰੱਖ ਰੱਖ ਯਾਰ, ਤੂੰ ਕੋਈ ਗੱਲ ਨੀ, ਰੋਟੀ ਖਾ ਕੇ ਅੰਦਰ ਆਏ ਦੋ ਮਿੰਟ, ਜੱਸੀ ਨੇ ਤੁਹਾਨੂੰ ਸੂਟ ਦਿਖਾ ਦੇਣਾ ਜੀ। ਠੀਕ ਹੈ, ਮੈਨੂੰ ਤਾਂ ਬਹੁਤ ਜਲਦੀ ਆ, ਆ ਗਈ ਬਸ ਰੋਟੀ ਖਾ ਕੇ। ਚਲੋ ਠੀਕ ਹੈ ਜੀ। ਰੂਮ ਦੀ ਸੈਟਿੰਗ ਚੇਂਜ ਕਰਨ ਦੇ ਜੇ? ਹਾਂਜੀ ਭਾਬੀ ਜੀ। ਅੱਛਾ ਅੱਛਾ, ਮੈਂ ਜਿਹੜਾ ਟੇਬਲ ਇੱਧਰ ਲਾ ਦਿੰਦੇ ਨਾ ਅਤੇ ਅਲਮਾਰੀ ਥੋੜ੍ਹੀ ਜਿਹੀ ਅੱਗੇ ਕਰ ਦਾਂਗੇ। ਹਾਂ ਹਾਂ ਸਹੀ ਗੱਲ ਹੈ, ਬਿਲਕੁਲ ਇੱਥੇ ਟੇਬਲ ਬਹੁਤ ਸੋਹਣਾ ਲੱਗਣਾ ਹੈ। ਮੈਨੂੰ ਤਾਂ ਲੱਗਦਾ ਇਹ ਪੱਕਾ ਜੱਸੀ ਦਾ ਆਈਡੀਆ ਹੋਣਾ ਆ। ਹਾਂਜੀ ਭਾਜੀ, ਮੇਰਾ ਹੀ ਆਈਡੀਆ ਹੈ। ਦੇਖਿਆ, ਤੁਹਾਨੂੰ ਕੁਝ ਜ਼ਿਆਦਾ ਨਹੀਂ ਪਤਾ ਲੱਗਣ ਲੱਗ ਗਿਆ ਅੱਜ ਕੱਲ੍ਹ? ਮੈਂ ਤਾਂ ਵੈਸੇ ਅੰਦਾਜ਼ਾ ਜਿਹਾ ਲਾਇਆ ਸੀਗਾ। ਦੀਦੀ ਬੈਠੇ, ਤੁਸੀਂ ਸਾਨੂੰ ਸੂਟ ਦਿਖਾਉਂਦੀ ਆ, ਦਿਖਾ। ਸੂਟ ਦੇਖਣ ਵੀ ਆਈ ਆ ਇਹ ਤੇ ਵੇਖੋ, ਸੂਟ ਦਾ ਸੱਚੀ ਬਹੁਤ ਸੋਹਣਾ ਜੱਸੀ, ਤੇਰਾ ਰੰਗ ਵੀ ਪੂਰਾ ਜੱਚੂਗਾ ਤੇਰੇ ਤੇ। ਥੈਂਕ ਯੂ ਭਾਜੀ,
ਤੁਹਾਨੂੰ ਕਿਵੇਂ ਦਾ ਲੱਗਿਆ ਸੂਟ? ਜੱਸੀ ਜੇ ਸੂਟ ਜਨਾਨੀਆਂ ਨੂੰ ਪਸੰਦ ਆ ਜੇ ਨਾ ਤੇ ਬੰਦਿਆਂ ਦੀ ਕੀ ਮਜ਼ਾ ਲਿਆ ਕਿ ਕਹਿ ਦੇਣ ਵੀ ਸੂਟ ਚੰਗਾ ਨਹੀਂ ਆ। ਹਾਂਜੀ ਭਾਅ ਜੀ, ਦੁਕਾਨ 'ਤੇ ਮੈਂ ਇਹਨਾਂ ਨੂੰ ਵੀ ਬੋਲਦੀ ਪਈ ਸੀ ਕਿ ਮੇਰੇ ਨਾਲ ਸੂਟ ਪਸੰਦ ਕਰਵਾ ਲਓ, ਪਰ ਨਹੀਂ, ਕਹਿੰਦੇ ਪਾਉਣਾ ਤੂੰ ਹੈ, ਤੂੰ ਹੀ ਪਸੰਦ ਕਰ। ਸਹੀ ਗੱਲ ਹੈ ਜੱਸੀ, ਜਦੋਂ ਆਪਾਂ ਸੂਟ ਖਰੀਦਣੇ ਹੋਣ ਨਾ, ਬੰਦਿਆਂ ਨੂੰ ਤਾਂ ਨਾਲ ਹੀ ਨਹੀਂ ਲੈ ਕੇ ਜਾਣਾ ਚਾਹੀਦਾ। ਹਾਂਜੀ ਹਾਂਜੀ ਦੀਦੀ, ਇਹਨਾਂ ਨਾਲ ਕਿਹੜੀ ਕੋਈ ਹੈਲਪ ਕਰਵਾਉਣੀ ਹੁੰਦੀ ਹੈ ਸੂਟ ਪਸੰਦ ਕਰਨ 'ਚ? ਬਸ ਕਰੋ, ਐਵੇਂ ਨਾ ਹੁਣ ਬੰਦਿਆਂ ਨੂੰ ਭੰਡੀ ਜਾਓ। ਸਿਆਣਿਆਂ ਸੱਚ ਹੀ ਕਿਹਾ ਵੀ ਜਨਾਨੀਆਂ ਕੋਲੋਂ ਕੋਈ ਨਹੀਂ ਜਿੱਤ ਸਕਦਾ। ਇਹ ਕਿੰਨੇ ਕੁ ਦਾ ਪਿਆ ਸੂਟ ਹੈ ਦੀਦੀ? ਆ ਤਾਂ 4500 ਦਾ। ਹੈਂ, 4500 ਦਾ? ਵੈਸੇ ਮੰਗੇ ਕਿ ਨਹੀਂ ਉਹਨੇ? ਮੰਗੇ ਵੀ 4500 ਸੀ। ਤਾਂ ਉਹਨੇ 4500 ਮੰਗੇ, ਤੁਸੀਂ ਉਹਨੇ ਦੇ ਆਏ, ਘੱਟ ਨਹੀਂ ਕੀਤੇ ਮਾਸਾ ਵੀ? ਨਹੀਂ ਜੱਸੀ, ਇਹ ਤਾਂ ਮਹਾਂ 2-3 ਹਜ਼ਾਰ ਦਾ ਵਾ ਸੂਟ। ਭਾਬੀ ਜੀ, ਉਹ ਫਿਕਸ ਪ੍ਰਾਈਜ਼ ਵਾਲੀ ਦੁਕਾਨ ਸੀ, ਉਹ ਤਾਂ ਪੈਸਾ ਘਟਾਉਂਦੇ ਹੀ ਕੋਈ ਨਹੀਂ। ਲੈ ਸੋ, ਉਹਨੂੰ ਘਟਾਉਂਦੇ ਕਿਉਂ ਨਹੀਂ ਆ? ਘਟਾਉਣ ਦੀ ਜਾਂਚ ਹੋਣੀ ਚਾਹੀਦੀ ਆ, ਤੁਸੀਂ ਤਾਂ 1500 ਵੱਧ ਦੇ ਆਏ ਜੇ। ਚੱਲ ਕੋਈ ਗੱਲ ਨਹੀਂ, ਜੱਸੀ ਹੁਣ ਅਗਲੀ ਵਾਰੀ ਸ਼ੋਪਿੰਗ ਕਰਨ ਜਾਏਂਗੇ ਨਾ ਤਾਂ ਸੰਦੀਪ ਨੂੰ ਨਾਲ ਲੈ ਕੇ ਜਾਈ, ਇੱਕ ਤਾਂ ਨਾਲੇ ਤੇਰੀ ਹੈਲਪ ਹੋ ਜੂਗੀ ਅਤੇ ਨਾਲੇ ਤੈਨੂੰ ਸਸਤੇ ਰੇਟ 'ਤੇ ਸੂਟ ਦਵਾ ਦੂਗੀ ਇਹ। ਤਜਿੰਦਰ, ਉਹ ਤਾਂ ਕੋਈ ਗੱਲ ਨਹੀਂ, ਚੱਲ ਜੂੰਗੀ ਮੈਂ ਨਾਲ ਉਹਦੇ, ਪਰ ਹੁਣ ਤਾਂ ਪੈਸੇ ਖਰਾਬ ਕਰ ਰਹੇ ਨਾ, ਪੈਸੇ ਕਿਹੜਾ ਦਰਖਤਾਂ ਨਾਲ ਲੱਗਦੇ ਆ। ਚਲੋ ਕੋਈ ਗੱਲ ਨਹੀਂ ਸੰਦੀਪ, ਬਸ ਕਰੋ ਹੁਣ, ਅਤੇ ਉਹਨਾਂ ਨੂੰ ਵੀ ਹੁਣ ਰੈਸਟ ਕਰ ਲੈਂਦੀ ਹੈ ਅਤੇ ਆਪਾਂ ਚੱਲਦੇ ਹਾਂ ਆਪਣੇ ਰੂਮ 'ਚ। ਚਲੋ ਚਲ ਆ ਜਾਓ। ਚੰਗਾ ਸੋਨੂੰ। ਚੰਗਾ ਭਾਈ, ਕਰੋ ਤੁਸੀਂ ਰੈਸਟ। ਨਹੀਂ ਨਹੀਂ, ਕਰੋ ਤੁਸੀਂ ਰੈਸਟ ਯਾਰ, ਅਤੇ ਸਵੇਰੇ ਮਿਲਦੇ ਫਿਰ। ਚਲੋ ਠੀਕ ਹੈ ਭਾਈ, ਬਹਿ ਜਾ ਤੁਸੀਂ। ਸੋਨੂੰ, ਕੀ ਮੈਂ ਸੱਚੀ ਪੈਸੇ ਖਰਾਬ ਕਰਕੇ ਆਈ ਹਾਂ? ਨਹੀਂ ਨਹੀਂ, ਤੂੰ ਐਵੇਂ ਨਾ ਭਾਬੀ ਦੀ ਗੱਲ ਨੂੰ ਦਿਲ 'ਤੇ ਨਾ ਲਾ। ਤੂੰ ਦੇਖਿਆ ਨਹੀਂ ਭਾਬੀ ਨੇ ਪਹਿਲੇ ਸੂਟ ਕਿੰਨਾ ਪਸੰਦ ਆਇਆ ਤੇਰਾ? ਉਹ ਤਾਂ ਠੀਕ ਹੈ, ਪਰ ਤੁਸੀਂ ਦੇਖਿਆ ਨਹੀਂ ਦੀਦੀ ਹੋਰੀ ਕਿਵੇਂ ਬੋਲਦੇ ਪਏ ਸੀ ਪੈਸੇ ਨੂੰ ਲੈ ਕੇ? ਚੱਲ ਕੋਈ ਨਾ, ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਆ, ਉਹ ਦਿਲੋਂ ਸਾਨੂੰ ਬਹੁਤ ਪਿਆਰ ਕਰਦੇ ਆ, ਬਹੁਤ ਚੰਗਾ ਸੁਭਾਅ ਆ ਉਹਨਾਂ ਦਾ। ਪਰ ਮੈਨੂੰ ਤਾਂ ਇੱਦਾਂ ਲੱਗਦਾ ਪਿਆ ਕਿ ਮੈਂ ਗਲਤ ਘਰ ਆਈ ਹਾਂ ਸ਼ੋਪਿੰਗ ਕਰਕੇ। ਐਵੇਂ ਤੁਸੀਂ ਇੱਦਾਂ ਨਾ ਸੋਚੀ ਜਾਓ, ਚਲੋ ਆ ਸੂਟ ਚੁੱਕੋ ਅਤੇ ਅਸੀਂ ਸੌਂਦੇ ਹਾਂ। ਉਹ ਤਾਂ ਠੀਕ ਹੈ, ਪਰ ਮੈਨੂੰ ਫਿਰ ਭੁੱਖ ਲੱਗੀ ਜਾਂਦੀ ਵੀ। ਭੁੱਖ? ਹੁਣ ਤਾਂ ਆਪਾਂ ਭਾਬੀ ਉਹਨਾਂ ਨੂੰ ਵੀ ਕਹਿ ਦਿੱਤਾ ਹੈ ਕਿ ਅਸੀਂ ਬਾਹਰੋਂ ਖਾ ਆਏ। ਉੱਥੇ ਤਾਂ ਆਪਾਂ ਇੱਕ ਇੱਕ ਬਰਗਰ ਖਾਧਾ ਸੀ ਅਤੇ ਉਸ ਟਾਈਮ ਪੇਟ ਭਰਿਆ ਭਰਿਆ ਲੱਗਦਾ ਪਿਆ ਸੀ, ਅਤੇ ਹੁਣ ਫਿਰ ਭੁੱਖ ਲੱਗ ਗਈ ਆ। ਚੱਲ ਫਿਰ ਕਿਚਨ 'ਚ ਦੇਖਦੇ ਹਾਂ ਕੁਝ ਖਾਣ ਨੂੰ ਹੈਗਾ, ਤੇ ਚੱਲ ਆ ਜਾ ਫਿਰ। ਹੈਂ ਜੱਸੀ, ਸਬਜ਼ੀ ਵੀ ਹੈ ਨਹੀਂ, ਰੋਟੀ ਵੇਖੋ ਤਾਂ ਪਿੱਛੇ ਡਬਾ। ਰੋਟੀ ਵੀ ਹੈ ਨਹੀਂ, ਮੈਨੂੰ ਤਾਂ ਭੁੱਖ ਬਹੁਤ ਲੱਗੀ ਪਈ। ਚੱਲ ਮੈਂ ਭਾਬੀ ਜੀ ਨੂੰ ਪੁੱਛਣਾ ਫਿਰ। ਕੀ ਪੁੱਛਣਾ ਭਾਬੀ ਕੋ? ਭਾਬੀ ਜੀ, ਭੁੱਖ ਬੜੀ ਲੱਗੀ ਤੀ ਅਤੇ ਰੋਟੀ ਹੈ ਨਹੀਂ ਕੋਈ, ਰੋਟੀ ਲਾ ਦੋ। ਰੋਟੀ? ਤੁਸੀਂ ਤਾਂ ਕਹਿੰਦੇ ਅਸੀਂ ਖਾ ਕੇ ਆਏ ਆ। ਭਾਬੀ ਜੀ, ਇੱਕ ਇੱਕ ਬਰਗਰ ਹੀ ਖਾਧਾ ਸੀ ਅਤੇ ਭੁੱਖ ਫਿਰ ਲੱਗ ਗਈ ਆ, ਨਾਲੇ ਹੁਣ ਜੱਸੀ ਨੂੰ ਵੀ ਬੜੀ ਭੁੱਖ ਲੱਗੀ ਆ ਨਾ। ਹੁਣ ਆਪਣੀ ਘਰ ਵਾਲੀ ਨੂੰ ਕਹਿ ਬਣਾ ਕੇ ਦੇਵਾਂ ਰੋਟੀ, ਮੇਰਾ ਤਾਂ ਆਪਣਾ ਬਹੁਤ ਸਿਰ ਦੁਖਣ ਦਿਆ ਵਾ, ਮੈਂ ਲੱਗੀ ਸੌਣ। ਰਹਿਣ ਤਾਂ ਤੁਸੀਂ, ਐਵੇਂ ਨਾ ਮਿੰਨਤਾਂ ਕਰੀ ਜਾਓ, ਵੇਖ ਲਿਆ ਮੈਂ ਕਿੰਨਾ ਕੁ ਪਿਆਰ ਕਰਦੀ ਤੁਹਾਡੀ ਭਾਬੀ। ਤੁਸੀਂ ਰਹਿਣ ਦਿਓ ਰੋਟੀ ਬਣਾਉਣ ਨੂੰ, ਮੈਂ ਬਾਹਰੋਂ ਮੰਗਾ ਲੈਂਦਾ, ਕੋਈ ਨਾ ਕੋਈ ਢਾਬਾ ਤਾਂ ਖੁੱਲ੍ਹਾ ਹੀ ਹੋਊਗਾ ਨਾ। ਹਜੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ ਅਤੇ ਤੁਸੀਂ ਹੁਣੇ ਉਹਦਾ ਕੰਮ ਕਰਨ ਡਿਆ ਪੈਣਾ। ਫਿਰ ਕੀ ਹੋਇਆ, ਹਫ਼ਤੇ ਬਾਅਦ ਵੀ ਤਾਂ ਕਰਨੇ ਹੀ ਆ, ਹੁਣੇ ਕਰ ਲੈਂਦੀ ਹਾਂ।